अस्सलामुअलैकुम खातिन और रात शुरू करते हैं आज का हस्ब-ए-हाल। मैं हूं जिसका मेजबान जुनैद सलीम। नाज़रीन, कहते हैं जमाना बहुत आगे निकल गया, लेकिन आज भी हमारे गांव देहात में इंतखाबात के मौके पे चौधरी का किरदार बहुत अहम होता है। वो जिस उम्मीदवार पे हाथ रख दे, गांव के ज्यादातर लोग उसी को वोट देने पर मजबूर हो जाते हैं। आइए इस मामले को जानने की कोशिश करते हैं और रुख करते हैं गांव की एक पंचायत का। मैं गल थोड़ी टोकन लगा, माफी दे देना शुरू तो ही। हूं जी जी हूं आया किसे जनैद साहब चौधरी साहब का अदब लिहाज इनका मकाम अपनी जगह पे शेर माथे पे, मगर इस दफा चौधरी साहब ने खरल साहब को कहना है तो हमने नीचे वोट देना। खरल साहब को कहना क्या मतलब? खरल साहब साडे पिंड खलोंदे ने जी, हर बारी साडे ते साडे सिरां दे उत्ते मुसीबत मुसलत कर देंदे ने। खरल ने टगे दा काम नहीं जे कीता। ना ना, देखो देखो चौधरी साहब, एक मिनट एक मिनट, वो होना तो वही है जो आपने कहना है, मगर हमें अपनी दिल की पड़ास तो निकाल लेते ना। जो जो खरल के जो अलामे हैं, जो शिकायतें हैं, वो भी तो बताने दे। वो उम्मीदवार है जिसके बारे में चौधरी साहब आप पे दबाव डाल रहे हैं, उसको वोट दें। आओ जी, तीन बारी हो चुके हैं। अच्छा, तीन बारी रब की रहमत नाल चौधरी साहब ने आवाज लाई है, असी पिछे लब्बा काके। अच्छा, असी नीचे हटे, सारिया ने उन्होंने वोट दिता तो किया। उन्हें टगे का काम नहीं जे सारे पिंड का बेड़ा रोड छड़े आसू ना कर। गैस उन्हें दिती, सोलंग उन्हें लवाए, सीवरेज उन्हें पवाए, और बलबल आते खंबे होर की चाहिए है। लो जी, सीवरेज जेड़ा उन्हें पवाया जी, चौधरी साहब के डेरे तक पवाया जी। जे अगे सीवरेज गया तो रब सीवरेज का बेड़ा गर्क कर दे। सीवरेज नहीं जी अगे गया, आज चौधरी साहब के डेरे तक गया, अं ये गल मानने बलब जेड़े जे ने लवाए हजे एक करी। और मेरा ख्याल भी नहीं तो तीह बलब लग गया हो गए। तीन बार जताया खरल नू, एक बार हराना नहीं किया उन्हें। देखो वो भी गल कर लेंदी है। तीन बार मुड़के जनैद साहब हूं जाती दिल का जो आग है वो निकालनी पड़ेगी। मेरे दामाद राणा साहब की भैंस चोरी हो गई, डेरे पे सोए हुए थे, उधर ही चारपाई डाल के तो तशरीफ फरमा थे, सोए हुए थे। चोर बड़े ने और उन्होंने अपना भैंस खोल ली। वो भैंस खोल रहे थे, आप अपनी आंख नहीं खोल सके। नहीं जी, आंख खोली है ना, आंख ही तो खोली है तो बेड़ा गर्क हो गया। उन्होंने नाल गंदियां गाला कटिया जे। ये तो चाचा नेरे जी, पता नहीं लगा भी गंदियां सी के साफ सी। चलो वो भी बर्दाश्त कर रहे थे, बर्दाश्त कर उत्तर जानदियां किकर ना बनने आने। और किकर भी जनाब सिल्वर कंडे वाला देसी किकर, बनने आने उत्ते एडा एडा काटा। और काटा भी वह जिंद पिछा पूछा उची होंगी, वो दंदी वाड़ता है यहो जी के सिरी वाड़ छड़ता है जिसम च, कई सिरिया बेचने निकल। तो आपके दामाद के एहतराम में ऊंची की होगी उन्होंने। नहीं नहीं, वो तो उन्होंने पता ही होंगे, हर पिंड के हर जी को पता है कि राणा साहब ने दिमाग साडे, मगर यह कि काढ़े वड़ गए पिंडे के बेच, अद्धे काढ़े तोड़ के लाए। फिर हाली सिरिया बेचना कड़निया सिरिया। और तेन गाला भी कटिया ने, यह भी नहीं तेन पता लगा कि गंदिया ने कि साफ ने। किकरना भी बन दिता है, काढ़े ने धोना भी तेरे जिसम के वाड़ दतिया ने। तू कितों का राणा है, तेन पता ही नहीं लग रहा कि मैं राणा वा। इन जो तकलीफा कटे वो ही राणा हों। चाचा गल सुनो, इनी इनी लंबी जंग जी तरीख चाणिया ने लड़ी है ना, ये उही तजर्बा जेड़ा वो खिलाड़ी रखे उन्हें राणा साहब नू। तेन वे एक काढ़ा तेन समझ लग जाए काढ़ा वढ़ता कि मैं राणा, मैं इतों इंज फड़ के ला देना। मिसाल बनी है निकी सारी कक्की चीड़ी हाथी नी जीन दी लैके गल करी दी है। चलो जनैद साहब किकर के साथ भी बांध दिया उन्होंने, चलो खैर है, काटे उन्हें भी काट लिया। बहुता गुस्सा और रंज इस गल का है कि सवा डूढ़ घंटा ये सारी कार्रवाई करते रहे हैं वो, और ये पूरे डूढ़ घंटे मोड़ ने एक दफा भी राणा साहब को राणा साहब नहीं कहा, अशरफ भी नहीं किया, अच्छू अच्छू कहते रहे। देख लो तरह, और इस मुश्किल हालात में हम खरल साहब को फोन करते रहे हैं, और खरल साहब ने फोन उठाने की भी जहमत गुवारा नहीं की। डेढ़ घंटे तक दरख्त से बांध रखा आपको। वो तो चाचे मेरे मुंह निकल गया पंचायत डेढ़ घंटा।
ਇੱਕ ਘੰਟਾ 40 ਮਿੰਟ ਬੰਨਿਆ ਮੈਨੂੰ ਨਾ ਕਿੱਡਾ ਬੀਬਾ ਆਦਮੀ ਕਰਮਾਲਾ ਮੈਂ ਕਿਹਾ ਚਾਚੇ ਨੇ ਕਿਹਾ ਡੇਢ ਘੰਟਾ ਤੇ ਮੰਨ ਲਈਏ ਚਾਚੇ ਦੇ ਮੂੰਹ ਜ਼ਰਾ ਮੁਸ਼ਕਿਲ ਨਿਕਲਦਾ ਨਾ ਆਇਆਂ ਨੂੰ ਮੂੰਹ ਚਾਚੇ ਦਾ ਮੈਨੂੰ ਤੇ ਪੁੱਤਰ ਪਤਾ ਨੀ ਸੀ ਅੱਲਾ ਤੇਰੀਆਂ ਜ਼ਿੰਦਗੀਆਂ ਕਰੇ ਦੇਖੋ ਜ਼ਰਾ ਇੱਕ ਘੰਟਾ 40 ਮਿੰਟ ਬੰਨ ਛੱਡਿਆ ਉਹਨਾਂ ਬੜਾ ਜ਼ੋਰ ਬੜੀ ਬਿਸਤੀ ਪਿੰਡ ਚ ਪੂਰਾ ਪਿੰਡ ਇਕੱਠਾ ਹੋਣ ਲੱਗ ਪਿਆ ਰੀਅਲੀ ਪੋ ਫੁੱਟ ਗਈ ਰਾਣਾ ਸਾਹਿਬ ਦਰਖਤ ਨਾਲ ਬੱਚੇ ਨਜ਼ਰ ਆਉਣ ਲੱਗ ਪਏ ਆਲੇ ਦੁਆਲੇ ਲੋਕੀ ਪਿੰਡ ਦੇ ਇਕੱਠੇ ਹੋਣ ਲੱਗ ਪਏ ਅੱਗੇ ਹੋ ਕੇ ਕੋਈ ਰਾਣਾ ਖੋਲੇ ਵੀ ਨਾ ਲੋਕ ਨੇਮ ਸੁਲਾ ਨੇ ਆਪ ਹੀ ਬਣਨੇ ਆ ਰਾਣਾ ਉਹ ਕਹਿ ਰਹੇ ਹੋ ਚੌਧਰੀ ਕਾ ਰਾਣਾ ਕਿਉਂ ਐਸੇ ਖੋਲਨੇ ਹਾਂਜੀ ਹਾਂਜੀ ਲੋਕੀ ਇਕੱਠੇ ਹੋਣ ਲੱਗ ਪਏ ਬੜੀ ਬਿਸਤੀ ਜਨਾਬ ਤੇ ਰਾਣਾ ਸਾਹਿਬ ਨੇ ਆਪਣੀ ਅਕਲਮੰਦੀ ਨਾਲ ਆਪਣੀ ਇੱਜ਼ਤ ਬਚਾਈ ਜੇ ਉੱਥੇ ਫਿਰ ਲੋਕੀ ਹੋਲੀ ਹੋਲੀ ਜਦੋਂ ਇਕੱਠੇ ਹੋ ਗਏ ਰਾਣਾ ਸਾਹਿਬ ਨੇ ਜਦੋਂ ਵੇਖਿਆ ਤੇ ਇਹਨਾਂ ਨੇ ਫਿਰ ਉੱਥੇ ਬੱਚੇ ਬੱਚੇ ਹੀ ਰਾਮ ਨੇ ਇੰਜ ਕਰ ਲਿਆ ਚਲੋ ਸ਼ੁਕਰ ਹੈ ਹੱਥ ਨਹੀਂ ਬੰਨੇ ਉਹਦੇ ਵਰਨਾ ਯੂੰ ਵੀ ਨਹੀਂ ਹੋਣਾ ਤਾਂ ਚਾਚਾ ਹੱਥਾਂ ਵੱਲ ਵੀ ਧਿਆਨ ਪਾਉਣ ਡੇ ਬਾਊ ਕੋਈ ਗੱਲ ਨੀ ਪੁੱਤਰ ਅੱਲਾ ਨੇ ਇਸ ਤਰ੍ਹਾਂ ਹਲੀਆਂ ਨੇ ਇਹ ਅੱਲਾ ਦਾ ਸ਼ੁਕਰ ਮੈਂ ਦੀਆਂ ਨਾ ਸਿਰਫ ਗਾਲਾਂ ਕੱਢੀਆਂ ਜਾਂ ਮਾਰਿਆ ਮੂਰੀਆਂ ਹੀ ਨੇ ਚਲੋ ਦਰਖਤ ਨਾ ਬੰਨਿਆ ਨੇ ਤੇ ਹੋਰ ਐਵੇਂ ਅੱਧਾ ਘੰਟਾ ਖਲੋਂਦੇ ਤੇ ਬੜੀ ਬਿਸਤੀ ਸੀ ਪੁੱਤਰ ਤਾਇਆ ਇੰਨਾ ਵੱਡਾ ਹਾਦਸਾ ਹੋ ਗਿਆ ਕਮ ਅਜ ਕਮ ਸਾਨੂੰ ਤਾਂ ਸਾਧਨਾ ਸੀ ਉਹ ਤੂੰ ਕਿਹੜਾ ਆ ਕੇ ਤੀਰ ਚਲਾ ਲੈਣੇ ਹਨ ਤੁਸੀਂ ਤਾਂ ਕਦੇ ਟੁੱਟੇ ਮੂੰਹ ਨਾਲ ਰਾਣਾ ਨੀ ਕਿਹਾ ਮੈਨੂੰ ਆ ਬਾਊ ਜੀ ਪਿੱਛੇ ਗਏ ਇਹਨਾਂ ਦੇ ਵਿਆਹ ਤੇ ਹੀ ਸਾਰੇ ਵਿਆਹ ਚ ਕੋਈ ਮੈਨੂੰ ਰਾਣਾ ਨੀ ਕਹਿਣ ਡਿਆ ਕੱਲੀ ਮੇਰੀ ਬੁੱਢੀ ਕਹੀ ਜਾਣ ਡਿਆ ਰਾਣਾ ਸਾਹਿਬ ਇੱਥੇ ਬੈਠੋ ਰਾਣਾ ਸਾਹਿਬ ਰੋਟੀ ਖਾ ਲਈ ਜੇ ਰਾਣਾ ਸਾਹਿਬ ਘਰ ਦੀ ਚਾਬੀ ਤੁਹਾਡੇ ਕੋਲ ਆ ਹੋਰ ਕੋਈ ਰਾਣਾ ਕਹਿ ਨਹੀਂ ਡਿਆ ਪੁੱਤਰ ਫਿਰ ਆਪਣੀ ਇਸ ਤਰ੍ਹਾਂ ਰੱਖਦੇ ਨਾ ਬਗਾਨਿਆਂ ਨੂੰ ਕੀ ਇਹ ਬਗਾਨੇ ਹੋ ਗਏ ਨੀ ਫੋਨ ਮੇਰਾ ਕਾਹਦਾ ਏ ਇਹ ਬਗਾਨੇ ਹੋ ਗਏ ਨੇ ਇਹ ਗੱਲ ਨਾ ਕਰਨੇ ਮਤਲਬ ਭਰਾ ਭਰਾ ਹੀ ਹੁੰਦੇ ਨੇ ਨਾ ਭਰਾ ਲੱਭਦੇ ਹੀ ਨਾ ਮਿੱਠੇ ਖਰਬੂਜ਼ੇ ਲੱਭਦੇ ਤੁਸੀਂ ਲੱਗਦਾ ਕਦੀ ਆਰਫ ਵਾਲੇ ਨੀ ਗਏ ਲੱਭ ਜਾਂਦੇ ਨੇ ਮਿੱਠੇ ਖਰਬੂਜ਼ੇ ਵੀ ਤੇ ਚੌਰੀ ਸਾਹਿਬ ਸਾਡੇ ਵੱਲੋਂ ਤੇ ਸਾਫ ਜਵਾਬ ਜੇ ਅਸਾਂ ਤੇ ਤਾਬੇਦਾਰ ਆ ਅਸੀਂ ਤੁਹਾਡੇ ਤੋਂ ਜੋ ਕਹਿਣਾ ਹੋਣਾ ਉਹੀ ਹੁੰਦਾ ਵੇਖ ਲੈ ਮਗਰ ਖਰਲ ਲੋ ਸਾਡਾ ਜਵਾਬ ਜੇ ਆ ਨਮਿਆ ਖਰਲ ਦਾ ਇੰਤਖਾਬੀ ਨਿਸ਼ਾਨ ਇਸ ਦਫਾ ਆ ਬੱਕਰੀ ਉਹਨੇ ਪਿੰਡ ਦੇ ਹਰ ਘਰ ਨੂੰ ਇੱਕ ਇੱਕ ਬੱਕਰੀ ਦੇਣੀ ਹੈ ਕਿਹੜੀ ਬੱਕਰੀ ਦੇਣੀ ਹੈ ਸਲਾਮ ਦਾ ਜਵਾਬ ਦਿੰਦਾ ਨਹੀਂ ਤੇ ਬੱਕਰੀ ਦੇਣੀ ਹੈ ਮੈਂ ਕਿਉਂ ਕਹਿ ਰਿਹਾ ਕਿ ਉਹਨੇ ਬੱਕਰੀਆਂ ਦੇਣੀਆਂ ਬੱਕਰੀਆਂ ਦੇ ਦੇਸੀ ਕੇ ਟੈਡੀ ਦੇਣੀ ਸੂ ਰਾਜਨਪੁਰ ਤੋਂ ਟਰੱਕ ਮੰਗਾਇਆ ਰਾਜਨਪੁਰ ਤੋਂ ਓਏ ਆ ਚਲੋ ਠੀਕ ਹੈ ਬੰਦਾ ਜਿਸ ਤਰ੍ਹਾਂ ਦਾ ਵੀ ਹੈ ਮਗਰ ਕਿਸੇ ਦਾ ਫੋਨ ਤੇ ਸੁਣਿਆ ਕਰਦੇ ਨਾ ਕੋਈ ਸਲਾਮ ਦਾ ਜਵਾਬ ਦੇ ਯਾਰ ਭੁੱਲ ਗਿਆ ਤੂੰ ਪਿਛਲੇ ਇਲੈਕਸ਼ਨ ਚ ਉਹਦਾ ਇੰਤਖਾਬੀ ਨਿਸ਼ਾਨ ਬਾਲਟੀ ਸੀ ਤੇ ਉਹਨੇ ਹਰ ਘਰ ਚ ਬਾਲਟੀਆਂ ਵੰਡੀਆਂ ਸੀ ਉਹਦੇ ਬਾਲਟੀਆਂ ਤਾਂ ਚਲੋ ਵੰਡੀਆਂ ਹੁੰਦੇ ਤੇ ਗੱਲ ਠੀਕ ਹੈ ਪਰ ਕੰਮ ਵੀ ਤਾਂ ਕਿਸੇ ਦਾ ਕਰੇ ਕਰੇ ਨਾ ਕਿ ਹੁਣ ਬਿਲਕੁਲ ਹੀ ਬਾਲਟੀਆਂ ਵੰਡ ਕੇ ਤੇ ਵੋਟ ਲਾ ਕੇ ਤੇ ਬਿਲਕੁਲ ਉਹਦੇ ਬਾਅਦ ਕਿਸੇ ਨੂੰ ਮੂੰਹ ਨਹੀਂ ਲਾਉਣਾ ਪੂਰੇ ਪਿੰਡ ਨੂੰ ਸਾਹਿਬ ਆਪ ਕੁਛ ਖੁਦਾ ਕਾ ਖੌਫ ਕਰੇ ਅਗਰ ਅੱਲਾ ਤਾਲਾ ਨੇ ਆਪਕੋ ਇਸ ਇੱਜ਼ਤ ਸੇ ਨਵਾਜ਼ਾ ਹੈ ਕਿ ਆਪਕੇ ਕਹਿਣੇ ਪੇ ਗਾਓ ਕੇ ਲੋਕ ਵੋਟ ਦੇ ਸਕਤੇ ਹੈ ਤੋ ਉਨਕੋ ਕੋਈ ਅੱਛੀ ਮਤ ਦੇ ਆਪ ਉਨਕੋ ਯੇ ਸਮਝਾ ਰਹੇ ਹੈ ਕਿ ਬੱਕਰੀ ਔਰ ਬਾਲਟੀ ਪੇ ਵੋਟ ਦੇ ਇਹ ਹੋਈ ਗੱਲ ਜੀ ਬੰਨਣੇ ਪੈਂਦੀਆਂ ਚੀਜ਼ਾਂ ਕੰਪੇਨ ਇਹਦਾ ਹੀ ਨਾਂ ਹੈ ਆਪ ਉਨਕੋ ਯੇ ਐਜੂਕੇਟ ਕਰੇ ਕਿ ਜ਼ਮੀਰ ਕੀ ਰੋਸ਼ਨੀ ਮੇ ਬਾ ਕਿਰਦਾਰ ਉਮੀਦਵਾਰ ਕੋ ਵੋਟ ਦੇ ਨਹੀਂ ਬਾਊ ਜੀ ਐਦ ਕੀ ਖਰਲ ਕੋਲੋਂ ਵਾਅਦਾ ਲਿਆ ਹੈ ਕਿ ਪਿੰਡ ਦੀ ਸੜਕ ਵੀ ਬਣੂਗੀ ਪਿੰਡ ਚ ਸਕੂਲ ਵੀ ਬਣੂਗਾ ਹੋਰ ਤੇ ਹੋਰ ਕਿਸਾਨਾਂ ਨੂੰ ਕਰੀਏ ਵੀ ਲੱਭਣਗੇ ਖੁਦਾ ਕਾ ਖੌਫ ਕਰੇ ਪਿਛਲੇ 3 ਇਲੈਕਸ਼ਨਸ ਮੇ ਆਪਨੇ ਉਸ ਖਰਲ ਕੋ ਵੋਟ ਲੈ ਕੇ ਦੀਏ ਅਗਰ ਉਸਨੇ ਕੁਛ ਕਰਨਾ ਹੁੰਦਾ ਤਾਂ ਪਹਿਲੇ ਇਲੈਕਸ਼ਨ ਕੇ ਬਾਅਦ ਨਾ ਕਰ ਰਹੇ ਤਾਂ ਉਸਕੋ ਵੀ ਕੀ ਕਰਕੇ ਦਰਖਤ ਕੇ ਸਾਥ ਬੰਦਾ ਦਾ ਕਿਸੇ ਨੇ ਰਾਜ ਸਾਹਿਬ ਚਾਚਾ ਜੀ ਫਿਰ ਯਾਦ ਕਰਾਉਣ ਦੇ ਗੱਲ ਸਾਡੇ ਪੁੱਤਰ ਖਰਲ ਨੂੰ ਬਣਨ ਲੱਗੇ ਨੇ ਇਹ ਇਹਨਾਂ ਨੂੰ ਤੂੰ ਨਹੀਂ ਜਾਣਦਾ ਹਲਾ ਇਹ ਸਾਫੀ ਨੇ ਅੱਛਾ ਤੇ ਜਿਹੜੇ ਪੁੱਤਰ ਸੁਆਫੀ ਹੁੰਦੇ ਨੇ ਨਾ ਉਹਦੇ ਜਿਹਨੂੰ ਮਰਜ਼ੀ ਬਣ ਜਨਕ ਕਰਨ ਨਾਲ ਉਹ ਖੋਲਦਾ ਨਹੀਂ ਉਹਨਾਂ ਨੂੰ ਜਿਹੜਾ ਤੈਨੂੰ ਕਾਢਾ ਨਹੀਂ ਲੜਿਆ ਉੱਚੀ ਪੂਛਲ ਵਾਲਾ ਇੱਕ ਕਾਢਾ ਇੱਕ ਸਾਫੀ ਦੇ ਬਰਾਬਰ ਬੱਚੇ ਨਹੀਂ ਨਹੀਂ ਸਮਝਦੇ ਜਨਾਬ ਤੇ ਅਸੀਂ ਜਨਾਬ ਅਸੀਂ ਅਸੀਂ ਤੁਹਾਡੇ ਸਾਹਮਣੇ ਆਖਣ ਲੱਗੇ ਹਾਂ ਇਹ ਚੌਰੀ ਸਾਹਮਣੇ ਜਿੱਥੇ ਲੈਣ ਪਾ ਦੇਣੀ ਆ ਸਾਡੀ ਟੱਪਣੀ ਅਸੀਂ ਤਾਬੇਦਾਰ ਹਾਂ ਇਹਨਾਂ ਦੇ ਮਗਰ ਖਰਲ ਸਾਹਿਬ ਕਮ ਅਜ ਕਮ ਫੋਨ ਤੇ ਚੁੱਕਣ ਕਰਨ ਨਾ ਜਿਹੜਾ ਬੰਦਾ ਫੋਨ ਹੀ ਨਹੀਂ ਚੁੱਕਦਾ ਉਹਨੂੰ ਵੋਟ ਕਰ ਲਈ ਨਹੀਂ ਕਿਆ ਫਜ਼ੂਲ ਕਿਸਮ ਕੀ ਕੰਸਿਡਰੇਸ਼ਨ ਹੈ ਆਪ ਲੋਗੋਂ ਕੀ ਫੋਨ ਨਹੀਂ ਉਠਾਤਾ ਫੋਨ ਉਠਾ ਲੇ ਬਦਕਿਰਦਾਰ ਆਦਮੀ ਹੋ ਆਪਕਾ ਫੋਨ ਉਠਾ ਲੇ ਆਪ ਉਸਕੋ ਵੋਟ ਦੇ ਦੋਗੇ ਹੋਰ ਜਨਾਬ ਸਾਹਿਬ ਫਿਰ ਸਾਡੇ ਰਾਣਾ ਸਾਹਿਬ ਕਿਕਰ ਨਾਲ ਹੀ ਬਚੇ ਰਹਿਣ ਚਾਚਾ ਛੱਡਦੇ ਖੜਨ ਨੂੰ ਉਹ ਤੁਸੀਂ ਤਾਂ ਚੌਧਰੀ ਦਾ ਮੂੰਹ ਵੇਖ ਕੇ ਵੋਟ ਦੇਣਾ ਨਾ ਚੌਧਰੀ ਦਾ ਮੂੰਹ ਨੂੰ ਵੋਟ ਦੇ ਚੌਧਰੀ ਕਿਸੇ ਕੰਮ ਤੋਂ ਪਿੱਛੇ ਹਟਿਆ ਤੁਹਾਡੇ ਵੱਲੋਂ ਆਪ ਪਹਿਲਾਂ ਵੀ ਦਿੰਦੇ ਹੀ ਰਹੇ ਆ ਵੋਟ ਹਾਲਾਂ ਚੌਧਰੀ ਦਾ ਮੂੰਹ ਵੇਖ ਕੇ ਵੋਟ ਦੇਣ ਨੂੰ ਨੀ ਇਮਦਾਦ ਦੇਣ ਨੂੰ ਦਿਲ ਕਰਦਾ
ਜਦੋਂ ਕਿਹਾ ਚੋਰੀ ਨੇ ਵੋਟ ਦਿੱਤਾ ਮਗਰ ਐਤਕੀ ਸਾਡੇ ਵੱਲੋਂ ਜਵਾਬ ਜੇ ਭਾਈ ਉਹ ਚੱਲ ਨੇਮਤੁੱਲਾ ਜਾਣ ਦੇ ਜੋ ਚੋਈ ਸਾਹਿਬ ਕਹਿੰਦੇ ਨੇ ਨਾ ਉਹ ਕਰ ਲੈ ਵਰਨਾ ਤਿੰਨ ਪਰਚੇ ਨੇ ਤੇਰੇ ਜਵਾਈ ਦੇ ਉੱਤੇ ਚਾਚਾ ਪਰਚੇ ਬੜੇ ਕਤਲ ਦੇ ਆ ਇੱਕ ਚੀਮਿਆਂ ਦੀ ਸਾਈਕਲ ਚੋਰੀ ਹੋਈ ਉਹ ਮੇਰੇ ਤੇ ਪਾਈ ਆ ਉਹ ਜੱਟਾਂ ਦੇ ਟੂਲ ਦੀ ਮੋਟਰ ਕਿਸੇ ਨੇ ਖੋਲ ਲਈ ਆਂਦੇ ਜੀ ਇਹਨੇ ਖੋਲੀ ਹਰਾਣੇ ਨੇ ਤੀਜਾ ਫਿਲਮ ਸਟਾਰ ਸਲਮਾਨ ਖਾਨ ਵਾਲਾ ਮੇਰੇ ਤੇ ਕੇਸ ਪਾਤਾ ਓ ਨਜਾਇਜ਼ ਸ਼ਿਕਾਰ ਕਾ ਉਹ ਕਾਹਦਾ ਨਜਾਇਜ਼ ਸ਼ਿਕਾਰ ਜੀ ਤੀਲੀਅਰ ਮਰਿਆ ਸੀ ਮੈਂ ਬਹਿ ਕੇ ਤੀਲੇ ਨਾਲ ਉਹਦੇ ਨਾਲ ਖੇਡਣ ਡਿਆ ਹਾਂ ਉਹ ਮੁੜਿਆ ਫੋਟੋ ਖਿੱਚ ਕੇ ਤੇ ਮੈਂ ਕਿਹਾ ਜੰਗਲਾਤ ਵਾਲੇ ਨੂੰ ਭੇਜਦਾ ਵੀ ਇਹਨੇ ਮਾਰਿਆ ਜਨਾਬ ਸਾਹਿਬ ਅੱਲਾ ਦੇ ਫਜ਼ਲ ਨਾਲ ਰਾਣਾ ਸਾਹਿਬ ਨੇ ਕਦੀ ਕਿਸੇ ਨਾਲ ਨਜਾਇਜ਼ ਨਹੀਂ ਕੀਤੀ ਜਦੋਂ ਹੋਈ ਸਾਡੇ ਹੀ ਹੋਈ ਹੈ ਹਾਂ ਇਹ ਝੂਠੇ ਪਰਚੇ ਪਾਏ ਨੇ ਮੇਰੇ ਰਾਣੇ ਤੇ ਨਜਾਇਜ਼ ਸ਼ਿਕਾਰ ਦਾ ਕੇਸ ਗਲਤ ਪੜ ਗਿਆ ਲੇਕਿਨ ਉਹ ਜੋ ਜੱਟੋ ਕੀ ਮੋਟਰ ਖੋਲੀ ਆਪਨੇ ਉਹ ਜੀ ਕਾਹਦੀ ਜੱਟਾਂ ਦੀ ਮੋਟਰ 600 ਦੀ ਵਿਕੀ ਸਾਰੀ ਇਹ ਜੁਨੈਦ ਸਾਹਿਬ ਜਿਨ੍ਹਾਂ ਮੁੰਡਿਆਂ ਵੇਚੀ ਨਾ ਪਿੰਡ ਵਾਲਿਆਂ 600 ਦੀ ਉਹਨਾਂ ਵੇਚੀ ਹਜੇ ਸਾਨੂੰ ਉਹਨਾਂ ਆਪ ਦੱਸਿਆ ਅਸੀਂ ਪੁਲਿਸ ਵਾਲਿਆਂ ਨੂੰ ਕਿਹਾ ਰਾਣਾ ਸਾਹਿਬ ਨੇ ਆਪ ਬਿਆਨ ਦਿੱਤਾ ਉੱਥੇ ਕਿ ਤੀਤੋਰਾਂ ਨੇ ਕੱਢੇ ਮੋਟਰ ਚ ਲਾ ਕੇ ਵੇਚੀ ਏ ਤੇ 600 ਦੀ ਵੇਚੀ ਉਹਨਾਂ ਨੇ ਤੇ ਗੱਲ ਸਿਰਫ ਇੰਨੀ ਕਿ ਉਹ ਰੇਟ ਦੱਸਿਆ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਪਹਿਲਾਂ ਕਿਹਾ ਇਹ ਵੇਚੀ ਤੂੰ ਹੈ ਉਹ ਯਾਰ ਨਾਲੇ ਤੁਹਾਨੂੰ ਮੁਖਬਰੀ ਦੇਣ ਡਏ ਆ ਨਾਲੇ ਤੁਸੀਂ ਉੱਧਰ ਨਜਾਇਜ਼ ਪਰਚਾ ਕਰਨ ਡਏ ਰਾਣਾ ਸਾਹਿਬ ਨੇ ਅੱਲਾ ਮਾਫ਼ ਕਰੇ ਕਦ ਨੀ ਖੋਲਣੀ ਕਿਸੇ ਦੀ ਮੋਟਰ 600 ਦੀ ਮੋਟਰ ਨੂੰ ਅਸੀਂ ਲਾਂਤ ਪਾਉਂਦੇ ਹਾਂ ਰਾਣਾ ਸਾਹਿਬ ਤੇ ਹੀਰ ਏਡੀ ਸੋਹਣੀ ਗਾਉਂਦੇ ਜੇ 15-20 ਮਿੰਟ ਗਾਉਣ ਤੇ ਬਾਜ਼ਾਰ 1,500 ਇਕੱਠਾ ਹੋ ਜਾਂਦਾ ਡੋਲੀ ਚੜ੍ਹਦੇ ਆ ਮਾਰੀਆਂ ਹੀਰ ਚੀਕਾਂ ਮੈਨੂੰ ਲੈ ਚੱਲੇ ਬਾਬਲਾ ਲੈ ਚੱਲੇ ਵਾਹ ਦੁਨੀਆ ਮੇ ਲੈਣਾ ਇੱਕ ਛੋਟਾ ਸਾ ਵਕਫਾ ਹਮਾਰੇ ਸਾਥ ਰਹੀਏਗਾ ਅੱਛਾ ਆਪਣੇ ਸੇ ਦੁਗਨੀ ਉਮਰ ਕੀ ਖਵਾਤੀਨ ਸੇ ਵੀ ਸ਼ਾਦੀਆਂ ਕਰਤੇ ਯਾਰ ਆ ਤੂੰ ਦੁਗਨੀ ਉਮਰ ਦੀ ਗੱਲ ਕਰਨੇ ਐਸੀਆਂ ਐਸੀਆਂ ਔਰਤਾਂ ਵੀ ਉੱਥੇ ਪੈਸੇ ਖਿੱਚਣ ਵਾਸਤੇ ਮੈਰਿਜ ਕਰਾ ਲੈਂਦੀਆਂ ਨੇ ਜਿਨ੍ਹਾਂ ਦਾ ਹੱਥ ਫੜ ਕੇ ਕਹਿਣਾ ਪੈਂਦਾ ਹੈ ਮਾਂ ਜੀ ਇੱਥੇ ਡਕਸਟ ਕਰੋ